कपूरथला के काला संघिया खेत्र के एक दुकानदार ने पुलिस उत्ते धक्के नाल थाने ले जाके कुटमार के दोष लगाए गए अते नाल ही काउंटर विचों नकदी कढ़न के आरोप भी लगाए। घटना सीसीटीवी विच कैद है जिस विच एएसआई गल्लेवाल जांदा दिखाई दे रहा है अते उत्थे तलाशी लैंदा भी नज़र आ रहा है। सीसीटीवी फुटेज विच साफ दिखाई दे रहा है कि एक दुकानदार अपनी दुकान बंद कर रहा है ते उसे समय पुलिस वाले आउंदे ने उन्होंने देख दुकानदार गले चो पैसे कट के साइड ते रख दिंदा है ते पुलिस अधिकारी उसनू देख उत्थे तलाशी लैंदा है अते दुकानदार नू नाल लै जांदे ने। ये सब क्यों ते किस तरह होया उस बारे दुकानदार तो सुनते हाँ जिसने अपने नाल हुई कुटमार की MLR भी कटवाई पर उसते अजे तक कोई कार्रवाई नहीं हुई। 8:15 का टाइम से सर अं दुकान बिल्कुल बंद कर रहे थे तो अद्धा क शटर थले किया होया सर सानू समान सामभते पे थे। मेरा ब्रदर नाल सीगा ते एक मुंडा इत्थे होर गाहक खड़ा सीगा कहिंदा मैं आया सीगा दुकान दे उत्ते उत्तों पुलिस वाले आए पूरी टीम दे नाल उन्होंने आके साढ़े सानू कहिंदे भी तुहाडी दुकान खुली आ असीं उन्होंने रिक्वेस्ट की मैडम अं समान सामभते पे हाँ बंद करके बाद चले हाँ घर वो कहिंदे तैनू असीं लैण आए हाँ भी समान दुकान सामभ जां ना सामभ कोई गल नहीं। इन्नी गल दे विच उन्होंने मैनू सानू कहिंदे गड्डी 'च जाके बैठो नाल ते गड्डी 'च जाके बिठा लिया जी ते दुकान ते मेरा जो कैश सीगा उत्थे रखिया होया दिहाड़ी दी सेल कीती सीगी वह सारी ASI बलदेव सिंह ने इकट्ठी की वो अपने नाल लैके ते मैनू भी नाल लैके चौंकी में चल गए। चौंकी चली जाके मैनू कहिंदे तेरे उत्ते परचा पाउणा वा जी ते मैं कहा मैडम परचा तां मैनू पहला महीना पता लग गया सी भी तुसीं तैयार किया होया है भी परचा तेरे उत्ते पाउणा वा ते मैं कहा हुण दसो की पाउणा वा कहिंदे तैनू दस दें बाद दे विच मुंडिया नू कहिंदे इहनू सैड ते करो मैनू सैड ते करके ते मैं कहा इहनां मुंडिया नू तां जाणदे हो इहनां दा की कसूर है इहनां नू ते उह कहिंदे इहनां नू भेज देणा वा तैनू दस दें असीं ते इन्हां नू सैड ते खड़ा करके ते मेरे मुलाजमान नू सद के डांगा मंगवा के ते मेरे ते डांगा मारन लग पए जी। मैं उन्हां नू कई वारी पुछिया भी मैडम मेरा कसूर दसो जे मेरे तो दुकान खोलन ते गलती हो गई आ रात नू ते भी मैनू जुर्माना पा दो जो हैगा वा भी कुट्टण दा की काम होया मैनू कहिंदे नहीं ते परचा भी पाउणा वा ते तैनू कुट्टणा भी आ ते इन्नी गल कह के ते मैनू सारा कुछ मेरे कोलों रखा के ते मैनू हवालात दे विच इन्हां ने 3 घंटे लिए बंद कर दिता तो आप मैडम उत्थों चले गए। बाद दे विच फिर जदों मुड़ के आए तो कहिंदे इहनू रखना इत्थे रात ते इन्ना कह के ते मैडम उत्थों चल जांदी आ ते फिर ASI बलदेव सिंह ते मौंछी मैनू कहिंदे काका तू तेरे ते परचा पैना वा भी तू घरों सद ला किसे नू भी तैनू हुणी भेज दिंदे आपां ये परचे दी कोई गल नहीं। मैं कहा सर तुसीं कुट भी लिया जुर्माना भी ले लिया भी परचा किहड़ी गल दा पैना वा ते मैनू कहिंदे मैं कहा भी हुण मेरे ते की पाउणा वा कहिंदे इदां कोई ज़्यादा नहीं हुण तैनू तेरे 10-20 दिनां 'च परचा मुक जाणा वा। मैं कहा सर अगे कहिंदा अगे मैं कहा जे हुण परचा तुसीं मेरे ते पाया तां मैं कहा हुण कारवाई होऊगी कहिंदा अगे तेरे ते 11 परचे पाए आ कहिंदा तुसीं की कर लिया ASI बलदेव सिंह ते मौंछी जिहड़ा नाल उत्थे चौंकी दे विच जी कारण की आ परचा तड़दे क्यों तुहानूं कोई पुरानी पुलिस नाल कोई सर पहलां मेरे डैडी हुणी साडा BJP पार्टी नाल सारा संबंध आ ते शुरू दे उत्तों मेरे डैडी हुणी रामलीला दशहरा कमेटी दे प्रधान सीगे इन्हां नूं इह चेड़िया जी इह काते राम अपना भजन कीर्तन करदे आ जी काते इह प्रधानगी इन्हां नूं मिली होआ जी ते कुछ इत्थे पिंड दे विच बंदे खोह खांदे आ जी ਰਾਮ ਦੇ ਨਾਮ ਤੋਂ ਜੀ ਕੋਈ ਤੁਹਾਨੂੰ ਉਦਾਂ ਵੀ ਤੰਗ ਕਰਦੀ ਸਮਾਨ ਕੁਛ ਦਾ ਹਾਂਜੀ ਹਾਂਜੀ ਸਾਡੇ ਘਰੇ ਕਈ ਵਾਰੀ ਸਮਾਨ ਰਖਾਉਣ ਦੀ ਸਾਰੇ ਇਹਨਾਂ ਨੇ ਕੋਸ਼ਿਸ਼ ਕੀਤੀ ਕਈ ਕੁਛ ਰਖਾਉਣ ਦੀ ਜੀ ਕਈ ਵਾਰੀ ਸਾਡਾ ਚੌਂਕੀਆਂ ਦੇ ਵਿੱਚ ਮੇਰੇ ਡੈਡੀ ਉਹਨਾਂ 'ਤੇ ਹਮਲਾ ਕੀਤਾ ਜੀ ਪੁਲਿਸ ਵਾਲਿਆਂ ਨੇ ਜਗਰਾਤਾ ਸੀਗਾ ਇੱਥੇ ਜੀ ਇੱਕ ਵਾਰੀ ਅਤੇ ਪਿੰਡ ਦੇ ਸਾਰੇ ਬੰਦੇ ਗਵਾਹ ਪਿੰਡ ਦੇ ਜੀ ਅਤੇ ਥਾਣੇਦਾਰ ਨੇ ਰਫਲ ਮਾਰੀ ਮੇਰੇ ਡੈਡੀ ਦੇ ਸਿਰ ਦੇ ਵਿੱਚ ਮਾਰਨ ਲੱਗਾ ਅਤੇ ਮੇਰੇ ਡੈਡੀ ਉਹਨਾਂ ਨੇ ਹੱਥ ਮੋਹਰੇ ਕਰ ਦਿੱਤਾ ਉਹਨਾਂ ਦਾ ਹੱਥ ਇੱਥੋਂ ਪਾਟ ਗਿਆ ਅਤੇ ਸਾਡੀ ਇੱਥੇ FIR ਕਿਸੇ ਨੇ MLR ਨਹੀਂ ਕੱਟੀ ਸਾਨੂੰ ਸ਼ਹਿਰ ਜਾਣਾ ਪਿਆ ਰਾਤੋਂ ਰਾਤ ਜੀ ਭੱਜ ਕੇ ਸ਼ਹਿਰ MLR ਵੀ ਕਟਾਈ ਹੈਗੀ ਆ ਹਾਂਜੀ MLR ਕਟਾਈ ਆ ਸਰ ਮੇਰੇ ਕੋਲ ਕੀ ਕਾਰਵਾਈ ਹੁਣ ਤੱਕ ਪੁਲਿਸ ਨੇ ਕੀਤੀ ਕੋਈ ਕਾਰਵਾਈ ਨਹੀਂ ਸਰ ਕੀਤੀ ਮੇਰੇ ਘਰ ਸਰ ਘਰ ਚੋਰੀ ਹੋਈ ਸੀ ਮੈਂ ਦਰਖਾਸਤ ਦਿੱਤੀ ਸੀਗੀ ਮੈਂ ਇਹਨਾਂ ਨੂੰ ਕਾਰਵਾਈ ਕਰਨ ਨੂੰ ਕਹਿ ਕੇ ਗਿਆ ਉਲਟਾ ਇਹਨਾਂ ਨੇ ਮੇਰੇ 'ਤੇ ਕਾਰਵਾਈ ਕਰ ਦਿੱਤੀ ਜੀ ਅਤੇ ਹੁਣ ਮਤਲਬ ਜਿਹੜੀ MLR ਕਟਾਈ ਤੁਸੀਂ SSP ਕਪੂਰਥਲਾ ਨੂੰ ਮਿਲੇ ਹੋ ਇਸ ਵਾਰ ਬੱਤਿਆਂ ਨਹੀਂ ਸਰ ਮੈਂ ਮਿਲਿਆ ਤਾਂ ਨਹੀਂ ਹਲੇ ਅਧਿਕਾਰੀ ਨੂੰ ਮਿਲੇ ਮਿਲਿਆ ਨਹੀਂ ਸਰ ਮੈਂ ਆਨਲਾਈਨ ਐਪਲੀਕੇਸ਼ਨਾਂ ਦਿੱਤੀਆਂ ਸਰ ਸਾਰੇ ਮੈਨੇ ਦਰਖਾਸਤਾਂ ਦਿੱਤੀਆਂ ਜੀ ਅਤੇ ਫਿਰ 112 ਨੰਬਰ 'ਤੇ ਮੈਂ ਆਪਣੀ ਕੰਪਲੇਂਟ ਦਰਜ ਕਰਾਈ ਜੀ।
ਕੋਈ ਕਾਰਵਾਈ ਹੋਈ ਹੁਣ ਤਾਂ ਕੋਈ ਪੁੱਛਣ ਆਇਆ ਤੁਹਾਨੂੰ? ਨਹੀਂ ਮੈਨੂੰ ਕੋਈ ਪੁੱਛਣ ਨਹੀਂ ਸਰ ਆਇਆ, ਮੈਨੂੰ ਉਲਟਾ ਤਾਂ ਇੱਥੇ ਮੁਲਾਜ਼ਮ ਆਏ ਸੀਗੇ ਕੱਲ੍ਹ ਜੀ ਸਵੇਰੇ ਦੋ, ਇਹ ਉਹੀ ਇੱਕ ਇਸ ਬਲਦੇਵ ਸਿੰਘ ਅਤੇ ਇੱਕ ਥਾਣੇਦਾਰ ਹੋਰ, ਉਹ ਦੁਕਾਨ ਦੀਆਂ ਫੋਟੋਆਂ ਖਿੱਚ ਕੇ ਅਤੇ ਚੱਲ ਜਾਂਦੇ ਵਾਪਸ। ਕੀ ਕਹਿੰਦੇ ਹੋ? ਮੈਨੂੰ ਕਿਹਾ ਕੁਛ ਨਹੀਂ, ਮੈਂ ਕਿਹਾ ਮੈਨੂੰ ਲੈਣ ਆਏ ਜਾਂ ਕੀ ਕਰਨ ਆਏ ਵਾ? ਨਹੀਂ ਨਹੀਂ ਕੁਛ ਕਹਿੰਦੇ ਕਰਨਾ ਨਹੀਂ, ਫੋਟੋਆਂ ਖਿੱਚ ਕੇ ਅਤੇ ਦੁਕਾਨ ਦੀਆਂ ਵਾਪਸ ਚਲੇ ਗਏ। ਜਦੋਂ ਰਾਤ ਨੂੰ ਉਹਨਾਂ ਨੇ ਸਰ ਮੇਰੇ ਉੱਥੇ ਕਹਿੰਦੇ ਪਰਚਾ ਪਾਇਆ, ਮੇਰੇ ਫਿੰਗਰਾਂ ਕਰਵਾਈਆਂ, ਮੈਂ ਕਿਹਾ ਮੈਂ ਕਿਹੜਾ ਕਤਲ ਕਰ ਦਿੱਤਾ, ਮੇਰੇ ਫਿੰਗਰ ਕਰਵਾ ਰਹੇ ਹਾਂ? ਕਹਿੰਦੇ ਪਰਚਾ ਪੈਣਾ ਵਾ ਜੀ, ਮੇਰੇ ਤੋਂ ਸਾਈਨ ਕਰਵਾਏ ਇਹਨਾਂ ਨੇ, ਮੈਨੂੰ ਧੱਕੇ ਨਾ ਸਾਰੇ ਪੇਪਰਾਂ ਦੇ ਉੱਤੇ ਜੀ। ਉੱਧਰ ਪੁਲਿਸ ਅਧਿਕਾਰੀ ਨੇ ਆਪਣੇ 'ਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹ ਦੁਕਾਨ ਦੇ ਅੰਦਰ ਜ਼ਰੂਰ ਗਏ ਪਰ ਉੱਥੋਂ ਨਕਦੀ ਨਹੀਂ ਚੁੱਕੀ। ਅਤੇ ਬੇਕਰੀ ਵਾਲੇ ਦੇ ਕੋਈ ਗਏ ਸੀ ਤੁਸੀਂ ਰਾਤ ਵੇਲੇ, ਕੀ ਘਟਨਾ ਹੋਈ ਸੀ ਉਦੋਂ? ਸਰ ਉਹ ਦੁਕਾਨ ਖੁੱਲ੍ਹੀ ਸੀ ਜੀ। ਅੱਛਾ। ਦੁਕਾਨ ਲੋਕਡਾਊਨ ਦੇ ਦੌਰਾਨ ਮਤਲਬ 8:30-9 ਵੱਜ ਚੁੱਕੇ ਸੀਗੇ ਅਤੇ ਉਹ ਦੁਕਾਨ ਖੁੱਲ੍ਹੀ, ਉਹਨੂੰ ਦੋ ਵਾਰੀ ਅੱਗੇ ਵੀ ਤਿੰਨ ਵਾਰੀ ਕਹਿ ਕੇ ਗਏ ਹਾਂ ਅਤੇ ਉਹਨੇ ਬੰਦ ਨਹੀਂ ਕੀਤੀ ਅਤੇ ਫਿਰ ਵੀ ਉਹ ਸ਼ਟਰ ਖੋਲ੍ਹ ਕੇ ਅਤੇ ਬੈਠਾ ਸੀ। ਅੱਛਾ। ਹਾਂਜੀ। ਅਤੇ ਤੁਸੀਂ ਕਿੱਦਾਂ ਉੱਥੇ ਗਏ ਉੱਥੇ? ਨਹੀਂ ਅਸੀਂ ਸਾਰੇ ਡੋਰ ਕਰਨ ਦੇ ਇੰਚਾਰਜ ਸਾਹਿਬ ਨਾਲ ਸੀਗੇ। ਅੱਛਾ। ਅਸੀਂ ਪੁਲਿਸ ਪਾਰਟੀ ਸਾਰੀ ਨਾਲ। ਅਤੇ ਤੁਸੀਂ ਬਾਹਰੋਂ ਹੀ ਉਹਨੂੰ ਕਹਿ ਕੇ ਬਾਹਰੋਂ ਹੀ ਲਿਆਏ ਸੀਗੇ? ਨਹੀਂ ਨਹੀਂ ਜੀ, ਅੰਦਰੋਂ ਦੁਕਾਨ ਦਿਓ, ਦੁਕਾਨ ਦੇ ਅੰਦਰ ਉਹਨੂੰ ਆਵਾਜ਼ ਮਾਰੀ ਕਿ ਤੁਸੀਂ ਦੁਕਾਨ ਨਹੀਂ ਬੰਦ ਕਰਦੇ। ਅੱਛਾ। ਆਵਾਜ਼ ਮਾਰ ਕੇ ਉਹਨੂੰ ਲੈ ਕੇ ਆ ਗਏ? ਮੁੜ ਕੇ ਉਹਨੂੰ ਕਿਹਾ ਵੀ ਚਲਾਓ ਫਿਰ ਜੇ ਨਹੀਂ ਤੁਸੀਂ ਹਟਣਾ ਤਾਂ, ਕਹਿੰਦਾ ਚਲੋ। ਤੁਸੀਂ ਦੁਕਾਨ ਦੇ ਅੰਦਰ ਵੀ ਗਏ ਸੀਗੇ? ਹਾਂਜੀ। ਜਿਹੜੇ ਗੱਲਿਆਂ ਵਾਲੇ ਪਾਸੇ ਵੀ ਗਏ ਸੀਗੇ, ਕੀ ਕਰਨ ਗਏ ਸੀ ਉੱਥੇ ਤੁਸੀਂ? ਨਹੀਂ ਅਸੀਂ ਹੋਰ ਕਿਸੇ ਪਾਸੇ ਨਹੀਂ ਗਏ। ਤੁਹਾਡੀ ਸੀਸੀਟੀਵੀ ਫੁਟੇਜ ਜਿਹੜੀ ਸਾਡੇ ਕੋਲ ਹੈਗੀ ਆ ਜਿਹਦੇ ਵਿੱਚ ਤੁਸੀਂ ਗੱਲਿਆਂ ਵਾਲੇ ਪਾਸੇ ਜਾਂਦੇ ਪਏ ਆ ਪਰ ਕਲੀਅਰ ਦਿਖ ਰਿਹਾ ਹੈਗਾ ਵਾ, ਤੁਸੀਂ ਉੱਧਰਲੇ ਪਾਸੇ ਕੀ ਕਰਨ ਗਏ ਸੀ ਉਹਦੇ ਗੱਲਿਆਂ ਵਾਲੇ ਪਾਸੇ? ਉਹ 'ਚ ਇਹ ਸਰ ਉੱਧਰ ਨੂੰ ਬਣਦਾ ਸੀ, ਜਾਂਦਾ ਸੀ, ਕਿਹਾ ਵੀ ਤੂੰ ਬਾਹਰ ਆ ਜਾ, ਅਫਸਰ ਬੁਲਾਉਂਦੇ ਆ, ਇਹ ਉੱਧਰ ਵੜਿਆ ਸੀਗਾ, ਇਹਨੂੰ ਕਿਹਾ ਵੀ ਅੱਜ ਇੱਧਰ ਬਾਹਰ ਆ ਬੁਲਾਉਂਦੇ। ਹਾਂ, ਤੁਸੀਂ ਉੱਥੇ ਛਾਨਬੀਨ ਵੀ ਕਰਦੇ ਹੋਏ ਦਿਖਾਈ ਦੇ ਰਹੇ ਆ, ਕੀ ਛਾਨਬੀਨ 'ਚ ਕੀ ਦਿੱਕਤ ਤੁਹਾਨੂੰ ਕੱਢ ਕੇ ਲਿਆ ਤੁਸੀਂ? ਛਾਨਬੀਨ ਤਾਂ ਕੋਈ ਨਹੀਂ ਕੀਤੀ ਹੈ। ਸੀ ਸੀ ਟੀ ਵੀ ਫੁਟੇਜ ਦੇ ਵੀ ਤੁਸੀਂ ਉੱਥੇ ਛਾਨਬੀਨ ਕਰਦੇ ਹੋਏ ਨਜ਼ਰ ਆ ਰਹੇ ਆ, ਕਿਉਂ ਕੀ ਕੱਢਿਆ? ਸਾਨੂੰ ਕੋਈ ਡੌਟ ਜਿਹਾ ਪੈ ਸੀ ਕਰਕੇ ਵੀ ਸ਼ਾਇਦ ਕੋਈ ਹੋਰ ਨਾ ਕੋਈ ਚੀਜ਼ ਹੋਵੇ। ਉਹਦਾ ਆਰੋਪ ਆ ਕਿ ਉੱਥੇ ਮੈਂ ਗੱਲੇ 'ਚ ਜਿਹੜੇ ਜਿੱਥੇ ਤੁਸੀਂ ਛਾਨਬੀਨ ਕਰ ਰਹੇ ਸੀਗੇ, ਹਾਂਜੀ, ਉੱਥੇ ਉਹਨੇ ਆਪਣੀ ਰੋਜ਼ ਦੀ ਜਿਹੜੀ ਗੱਲਾਂ ਸੀਗਾ ਉਹ ਰੱਖਿਆ ਸੀਗਾ, ਹਾਂਜੀ, ਕੋਈ 12-13 ਹਜ਼ਾਰ ਰੁਪਇਆ ਸੀਗਾ ਜਿਹੜਾ ਤੁਸੀਂ ਕੱਢ ਕੇ ਉੱਥੋਂ ਚੱਕ ਕੇ ਲਿਆਏ ਆ, ਕੀ ਕਹਿਣਾ? ਬਿਲਕੁਲ ਜੀ, ਇੱਕ ਨਵਾਂ ਪੈਸਾ ਵੀ ਨਹੀਂ ਉੱਥੇ ਦੇਖਿਆ, ਨਾ ਕੋਈ ਨਾ ਇਹਦੇ ਕੋਲੇ ਸੀ ਕੁਛ, ਇਹ ਗਲਤ ਗੱਲ ਆ ਬਿਲਕੁਲ। ਜਿਹੜੇ ਉਹਦੇ ਸਰੀਰ ਦੇ ਉੱਤੇ ਸੱਟ ਦੇ ਨਿਸ਼ਾਨ ਆ, ਮਾਰ ਕੁਟਾਈ ਦੇ ਨਿਸ਼ਾਨ ਆ, ਉਹ ਕਿੱਥੋਂ ਆਏ ਹੈਗੇ? ਕੋਈ ਸੱਟ ਦੇ ਨਿਸ਼ਾਨ ਨਹੀਂ ਜੀ, ਨਾ ਕੋਈ ਮਾਰ ਕੁਟਾਈ ਕੀਤੀ, ਕੁਛ ਨਹੀਂ ਕੀਤਾ ਜੀ। ਹਾਂਜੀ। ਪਰਚਾ ਕੀ ਦਿੱਤਾ ਉੱਤੇ? ਪਰਚਾ ਸਰ 188 ਦਾ ਜੀ। ਕਿੰਨੇ ਲੋਕਡਾਊਨ ਦੀ? ਹਾਂਜੀ। ਕਿੰਨੇ ਘੰਟੇ ਬਾਅਦ ਛੱਡਿਆ ਫਿਰ? ਹੁਣ ਸਰ ਜਦੋਂ ਉਹਦੀ ਜਮਾਤੀ ਆ ਗਏ ਮੁੜ ਕੇ FIR ਲੋਜ ਹੋ ਗਿਆ ਅਤੇ ਜਮਾਤ 'ਤੇ ਛੱਡਤਾ ਜੀ। ਕਿੰਨੇ ਬ੍ਰਦਰ ਆਇਆ ਜੀ? ਅੰਦਾਜ਼ਾ ਕਿੰਨੇ ਘੰਟੇ ਦੇ? ਹਾਲ ਘੱਟੋ ਘੱਟ 10:30 ਵੱਜ ਗਏ ਨੇ ਜੀ। ਅਰੈਸਟ ਕਿੰਨੇ ਵਜੇ ਕੀਤਾ ਸੀ? ਹਾਂਜੀ, ਅਰੈਸਟ ਕਿੰਨੇ ਵਜੇ? ਅਰੈਸਟ ਉਹਨੂੰ 9 ਵਜੇ ਲੈ ਕੇ ਆਏ ਜੀ ਅਤੇ ਲਿਖਤ ਪੜਤ ਕਰਦਿਆਂ ਉਹ ਘੰਟਾ ਲੱਗ ਹੀ ਜਾਂਦਾ। ਕਪੂਰਥਲਾ ਤੋਂ ਗਗਨ ਬਹਿਲ ਦੀ ਰਿਪੋਰਟ। All World Open Challenge 17-time Gold Medalist Mian Rafiq Mohammed, Pandit Maulvi Begum Tantrik, Inna Chora Thagga to Savdan, Specialist Vashikaran, Sitta Number, Love Marriage, Pati Patni ch Anban, Videsh ch Pakka Hona, Karobar da Na Chalana, Sirf 31 Ghantiyan vich Samadhan, Free Free Free, Mian Rafiq Mohammed, Mobile 84374-94-640, 84374-94-648। ਪੰਡਿਤ ਰਾਧੇ ਸ਼ਰਮਾ ਚਮਤਕਾਰ ਹੁੰਦੇ ਵੇਖੋ ਆਪਣੀਆਂ ਅੱਖਾਂ ਦੇ ਸਾਹਮਣੇ, 24 ਘੰਟੇ ਵਿੱਚ ਪਾਓ ਹਰ ਪਰੇਸ਼ਾਨੀ ਦਾ ਹੱਲ, ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਬਾਦਸ਼ਾਹ, ਮੇਰੇ ਕੀਤੇ ਨੂੰ ਮੇਰੇ ਤੋਂ ਇਲਾਵਾ ਕੋਈ ਕੱਟ ਨਹੀਂ ਸਕਦਾ, ਮੋੜੀ ਵਸ਼ੀਕਰਨ ਕਰਵਾਓ, ਮਨਚਾਹ ਪਿਆਰ ਪਾਓ, ਲਵ ਮੈਰਿਜ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ, ਜ਼ਮੀਨੀ ਝਗੜਾ, ਨੌਕਰੀ ਕਾਰੋਬਾਰ 'ਚ ਰੁਕਾਵਟ, ਵਿਦੇਸ਼ ਯਾਤਰਾ, ਲੋਟਰੀ ਤੋਂ ਤੁਹਾਨੂੰ ਮਿਲੇਗਾ ਜਾਂ ਨਹੀਂ ਸੱਚਾਈ ਜਾਣੋ, ਲੋਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋਮੈਕਸ, ਤੁਹਾਡੀ ਹਰ ਗੱਲ 100% ਗੁਪਤ ਰੱਖੀ ਜਾਵੇਗੀ, ਪਿਆਰ ਵਿੱਚ ਧੋਖਾ ਖਾਏ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਮਿਲੋ, ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ, ਮੋਬਾਈਲ 98 788-045-88-688-617। ਦੇਸ਼ ਦੁਨੀਆ ਦੀ ਹਰ ਵੱਡੀ ਖਬਰ ਦੇ ਲਈ ਹੁਣੇ ਡਾਊਨਲੋਡ ਕਰੋ ਨੰਬਰ 1 ਨਿਊਜ਼ ਐਪ ਦੈਨਿਕ ਸਵੇਰਾ ਟਾਈਮਜ਼।